नमस्कार, सत श्री अकाल। मैं एस्ट्रोलॉजर मनीषा कौशिक थोड़ा सारिया का ज्योतिष के सब तो खास ते पॉपुलर शो तुहाडे सितारे पीटीसी दे उत्ते तहे दिलों स्वागत करती हूं। अपने मेंटोर, अपने गाइड, अपने फादर एस्ट्रोलॉजर डॉक्टर प्रेम कुमार शर्मा जी की गाइडेंस नाल मैं डिस्कस करूंगी दिन का पंचांग ते राशिफल। सब तो पहला अज का पंचांग। अज 2 अगस्त 2024 के दिन है शुक्रवार यानी फ्राइडे। कृष्ण पक्ष त्रयोदशी तिथि रहेगी। दोपहर के 3:30 तक अज गंडमूल नहीं है, अज पंचक भी नहीं है। गल करिए राहु काल दी ते सवेर दे 10:45 तो लैके दोपहर के 12:26 तक का समा जड़ा है वह राहु काल का है। एक होर इनऑस्पिशियस टाइम जिन्हों की यमगंधम काल कहते हैं, जिन्हें भी कोई जरूरी काम करना होवे, कोई इंपॉर्टेंट डिसीजन लेना होवे, जे अवॉइड कर दिता जाए तो बेहतर होंगे। आज समय रहेगा दोपहर के 3:48 तो लैके शाम के 5:29 तक। जो कोई जरूरी काम करना है तो दिन का शुभ समा भी पता होना चाहिए, वही दस रही हूँ, जरूर नोट करना है। अज दिन का सब तो शुभ समा जोड़ा है वह रहेगा दोपहर के 12:27 तो लैके दोपहर के 2:07 तक। हुण गल करांगे राशिफल दी। एरीज यानी मेष राशि वालों वास्ते प्रॉपर्टी फ्रंट आज काफ़ी सुनहरा, काफ़ी ब्राइट नज़र आ रहा है। कोई ना कोई प्रॉपर्टी तुसी खरीदी सीगी वो तो, या कोई खरीदना चाहते हो तो उन्होंने चंगा मुनाफा जोड़ा है वह कमा प्रॉपर्टी देके जाएगी। टैक्स के मामले, टैक्सेशन के मामले थोड़ा जहा अटेंटिव रहना जरूरी होएगा, कोई ना कोई गलती होने के चांसिस है। वर्क प्लेस के उत्ते जो भी जिम्मेदारी तुहानू दित्ती गई है बहुत ईमानदारी नाल, बहुत सिंसियरली तुसी उन्हों निभाना है, नहीं तो कितने ना कितने बॉस वालों कुछ गल्ला सुननिया पै सकदिया ने। अज चंगे मैरिज प्रपोजल्स भी सिंगल्स वास्ते मिलन के संकेत नजर आ रहे हैं। अज लक्की नंबर थोड़ा रहेगा 5, लक्की कलर रहेगा ब्लू। तो तुसी उपाय की करना है, किसी भी धर्मशाला अगरबत्ती या धूप का दान देना थोड़े वास्ते रहेगा सब तो शुभ। टॉरस यानी वृषभ राशि वालों वास्ते हुण अपने डेली रूटीन च तुसी एक्सरसाइजिंग वास्ते टाइम कढ पाओगे, जिहड़ा कि चंगा गल है। हैल्थ जिहड़ी है वह इंप्रूव होएगी। कितने कितने फाइनेंसिस भी हुण थोड़े इंप्रूव होंदे हुए नज़र आ रहे हैं। अकैडमिक फ्रंट के उत्ते स्टूडेंट्स भी शाइन करनगे, परफॉर्मेंस इंप्रूव होएगी, टीचर्स थोड़े को खुश रहनगे, बॉस जिहड़े है वो थोड़े थॉट प्रोसैस नाल, थोड़े विचारां नाल भी अपनी सहमति जरूर जाहिर करनगे। अज लक्की नंबर थोड़ा रहेगा 8, लक्की कलर रहेगा मजेंटा। तो तुसी उपाय की करना, श्री विंदेश्वरी चालीसा का पाठ करना थोड़े वास्ते रहेगा सब तो शुभ। जमिनाई यानी मिथुन राशि वालों वास्ते सितारे कहते हैं कि डिफरेंट सोर्सिस तो हुण इनकम इकट्ठा करन दा समा नज़र आ रहा, सिर्फ जरूरत है तो थोड़ा जिहा फोकस वधाउण दी, अपने ऑप्शनस नूं चंगे तरीके नाल एक्सप्लोर करन दी। प्रोफेसनल फ्रंट ते समा जिहड़ा है कुल मिला के वह सैटिस्फाइंग रहेगा। अपने हेल्थ ते फिटनेस वल अज तुहानू जरूर खास ध्यान देना चाहिए। किते ना किते कोई एनसेस्ट्रल प्रॉपर्टी नूं लैके, उहदे डिस्ट्रीब्यूशन नूं लैके कोई गलबात चल रही सी ते आइडियाज़ च थोड़ा जिहा फेरबदल हो सकदा है, अपनी पेशेंस बना के रखनी। अज लक्की नंबर तुहाडा रहेगा 9, लक्की कलर रहेगा डार्क रैड। ते तुसी उपाय की करना, अनाथ आश्रम च जे भोजन कराया जाए तो दिन होर भी वधिया बन सकता। कैंसर यानी कर्क राशि वालों वास्ते सितारे कहते हैं कि इनकम का फ्लो जड़ा है वधन की उम्मीद नज़र आ रही है। पैसे की कोई दिक्कत परेशानी तुसी महसूस कर रहे सी ते हुण अचानक उत्थों तुहानू आज़ादी मिल सकती है, राहत मिल सकती है। हेल्थ कॉन्शियस लोगों नाल उठना बैठना जरूर चाहिए, तुहाडा अपना जड़ा है हेल्थ नूं देख के नज़रिया भी चेंज होएगा, सेहत कुल मिला के अज ठीक नज़र आ रही है। वर्क प्लेस के उत्ते कोई नवा स्किल कोई सीखने का मौका मिलेगा, तुहाडे टैलेंट नूं निखारन दा भी ऑपरचुनिटी तुहाडे सामने आ सकती है। कोई प्रॉपर्टी लेनी होवे या रेनोवेट करनी होवे, दोवें पासे चीज़ां ठीक नज़र आ रही हैं। अज लक्की नंबर तुहाडा रहेगा 7, लक्की कलर रहेगा बेबी पिंक। तो तुसी उपाय की करना है, मजदूरों नूं 21 काली गुलाब जामुना अज जरूर वंडनियां ने। लियो यानी सिंह राशि वालों वास्ते इमोशनल ते फिजिकल दोवें हेल्थ च जिहड़ा है सुधार नज़र आ रहा है। अकैडमिक सक्सैस नाल जिहड़ा है कॉन्फिडेंस भी जरूर वधेगा। अज यंगस्टर्स वास्ते दिन जिहड़ा है खास नज़र आ रहा है, कोई ना कोई नवी ऑपरचुनिटी तुहानू क्लिक कर सकती है। बिजनेस फ्रंट ते भी दिन जिहड़ा है काफ़ी फ्रूटफुल रहेगा, कोई नवा प्रोजेक्ट तुहानू मिल सकता है, नवी डील कोई अज तुसी क्रैक कर सकते हो। अज लक्की नंबर तुहाडा रहेगा 2, लक्की कलर रहेगा ऑरेंज। ते तुसी उपाय की करना है, लाल रंग का रुमाला स्पेशली गुरुद्वारा साहब जाके जरूर चढ़ा के आना। वगो यानी कन्या राशि वालों वास्ते सितारे कहते हैं कि हेल्थ नूं लैके अपने थोड़ा जिहा लाइफ स्टाइल चेंज करन दी जरूरत है। अज ओवरऑल जे गल करिए प्रोफेसनल फ्रंट के उत्ते चेंजेस जिहड़े ने नज़र आ रहे हैं, पर चेंजेस थोड़े वास्ते ओवरऑल पॉजिटिव ही रहेंगे।
ਓਫੀਸ਼ੀਅਲ ਟ੍ਰਿਪ ਕਾਫੀ ਇੰਟਰਸਟਿੰਗ ਬਣਾਇਆ ਜਾ ਸਕਦਾ ਹੈ, ਜਿਹੜੇ ਕਲੀਗਸ ਨੇ ਉਹਨਾਂ ਨਾਲ ਦੋਸਤੀ ਹੋ ਸਕਦੀ ਹੈ। ਅੱਜ ਕਿਤੇ ਨਾ ਕਿਤੇ ਲਾਈਫ ਪਾਰਟਨਰ ਨਾਲ ਜ਼ਰੂਰ ਡਿਫਰੈਂਸ ਆਫ ਓਪੀਨੀਅਨ ਪਰੇਸ਼ਾਨ ਕਰ ਸਕਦਾ, ਇਸ ਕਰਕੇ ਲੋਅ ਪ੍ਰੋਫਾਈਲ ਹੋ ਕੇ ਚੱਲਣ 'ਚ ਸਮਝਦਾਰੀ ਰਹੇਗੀ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 18, ਲੱਕੀ ਕਲਰ ਰਹੇਗਾ ਰੈੱਡ, ਅਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਜ਼ਰੂਰਤਮੰਦ ਸ਼ਖਸ ਨੂੰ 5 ਰੋਟੀਆਂ ਦੇ ਨਾਲ ਹਰੀ ਮੂੰਗ ਦੀ ਦਾਲ ਜੇ ਖਵਾਈ ਜਾਵੇ ਤਾਂ ਦਿਨ ਹੋਰ ਵੀ ਵਧੀਆ ਬਣ ਸਕਦਾ ਹੈ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਪ੍ਰੋਜੈਕਟ ਹਾਲੇ ਪੂਰਾ ਹੋਣ 'ਚ ਥੋੜ੍ਹਾ ਜਿਹਾ ਹੋਰ ਸਮਾਂ ਲੱਗੇਗਾ, ਇਸ ਕਰਕੇ ਤੁਹਾਨੂੰ ਟਾਈਮ ਨੂੰ ਲੈ ਕੇ ਨੈਗੋਸੀਏਸ਼ਨਸ ਆਲਰੇਡੀ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਨੇ। ਕਰੀਬੀ ਯਾਰਾਂ ਦੋਸਤਾਂ ਨਾਲ ਕੋਈ ਟ੍ਰਿਪ ਦਾ ਆਗਾਜ਼ ਹੋ ਸਕਦਾ, ਨਵੇਂ ਘਰ 'ਚ ਕਈ ਲੋਕਾਂ ਦੇ ਸ਼ਿਫਟ ਹੋਣ ਦਾ ਸੁਪਨਾ ਵੀ ਹੁਣ ਪੂਰਾ ਹੁੰਦਾ ਹੋਇਆ ਨਜ਼ਰ ਆ ਰਿਹਾ। ਅੱਜ ਆਪਣੀ ਲਵ ਲਾਈਫ ਦਾ ਜਾਂ ਆਪਣੇ ਪਾਰਟਨਰ ਦੀ ਇਮੋਸ਼ਨਲ ਹੈਲਥ ਦਾ ਧਿਆਨ ਰੱਖਣਾ ਕਾਫੀ ਜ਼ਰੂਰੀ ਹੋਏਗਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 8, ਲੱਕੀ ਕਲਰ ਰਹੇਗਾ ਮਰੂਨ, ਅਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਜ਼ਰੂਰਤਮੰਦ ਸ਼ਖਸ ਨੂੰ ਸਪੈਸ਼ਲੀ ਪੀਲੇ ਰੰਗ ਦੇ ਕੱਪੜੇ ਦਾ ਦਾਨ ਦੇਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਸਕੋਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਸਭ ਤੋਂ ਪਹਿਲਾਂ ਸਿਤਾਰੇ ਹਦਾਇਤ ਦੇ ਰਹੇ ਨੇ ਸਟੂਡੈਂਟਸ ਨੂੰ ਕਿ ਤੁਹਾਨੂੰ ਆਪਣੀ ਪੜ੍ਹਾਈ ਨੂੰ 100 ਨਹੀਂ 200% ਦੇਣ ਦੀ ਕੋਸ਼ਿਸ਼ ਕਰਨੀ ਹੈ, ਤਾਂ ਹੀ ਰਿਜ਼ਲਟਸ ਜਿਹੜੇ ਹੈ ਉਹ ਵਧੀਆ ਆਉਣਗੇ। ਥੋੜ੍ਹਾ ਜਿਹਾ ਫੋਕਸ ਦੇ ਉੱਤੇ, ਥੋੜ੍ਹਾ ਜਿਹਾ ਆਪਣੇ ਮੋਟੀਵੇਸ਼ਨ ਲੈਵਲ ਦੇ ਉੱਤੇ ਕੰਮ ਕਰਨ ਦੀ ਜ਼ਰੂਰਤ ਹੋਏਗੀ। ਯਾਰਾਂ ਦੋਸਤਾਂ ਨਾਲ ਡਿਸਟਰੈਕਸ਼ਨ ਨਹੀਂ ਕਰਨੀ, ਯਾਰ ਦੋਸਤ ਉਹੋ ਜਿਹੇ ਬਣਾਉਣੇ ਆ ਜਿਹੜੇ ਕਿ ਤੁਹਾਨੂੰ ਕੰਮ ਨੂੰ ਲੈ ਕੇ ਮੋਟੀਵੇਟ ਕਰਨ। ਸਹੀ ਜਗ੍ਹਾ ਤੁਸੀਂ ਅੱਜ ਇਨਵੈਸਟ ਕਰਨ 'ਚ ਸਕਸ਼ਮ ਰਹੋਗੇ, ਇਨਵੈਸਟਮੈਂਟ ਜਿਹੜੀ ਅੱਜ ਤੁਸੀਂ ਕਰੋਗੇ ਉਹਦੇ ਉਹ ਲੌਂਗ ਟਰਮ ਵਿੱਚ ਤੁਹਾਨੂੰ ਚੰਗੇ ਗੇਨਸ ਦੇ ਕੇ ਜਾਏਗੀ। ਅੱਜ ਮੈਰੀਟਲ ਲਾਈਫ ਵੀ ਓਵਰਆਲ ਕੁੱਲ ਮਿਲਾ ਕੇ ਸੁਖਦ ਨਜ਼ਰ ਆ ਰਹੀ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 17, ਲੱਕੀ ਕਲਰ ਰਹੇਗਾ ਗ੍ਰੀਨ, ਅਤੇ ਤੁਸੀਂ ਉਪਾਅ ਕੀ ਕਰਨਾ, ਇੱਕ ਬੰਦ ਗੋਭੀ ਲੈਣੀ ਹੈ, ਉਹਦੇ 4 ਟੁਕੜੇ ਤੁਸੀਂ ਕਰਨੇ, ਉਹਦੇ ਉੱਤੇ ਥੋੜ੍ਹੀ ਜਿਹੀ ਸ਼ੱਕਰ ਪਾ ਕੇ ਗਊ ਨੂੰ ਜ਼ਰੂਰ ਖਵਾਉਣੀ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਵਾਲਿਆਂ ਵਾਸਤੇ ਅੱਜ ਜਿਹੜੀ ਟੀਮ ਬੋਂਡਿੰਗ ਐਕਟੀਵਿਟੀਜ਼ ਨੇ ਤੁਸੀਂ ਉਹਨੂੰ ਵਿਅਸਤ ਰੱਖ ਸਕਦੀਆਂ ਨੇ, ਤੁਸੀਂ ਆਪਣੇ ਕਲੀਗਸ ਨਾਲ ਹੈਲਦੀ ਰਿਲੇਸ਼ਨ ਹੈਲਦੀ ਰੈਪੋ ਬਣਾ ਸਕੋਗੇ। ਕੁਛ ਲੋਕਾਂ ਨੂੰ ਇੰਕਰੀਮੈਂਟ ਮਿਲਣ ਦੇ ਚਾਂਸਿਸ ਵੀ ਨਜ਼ਰ ਆ ਰਹੇ ਨੇ, ਕੋਈ ਬੋਨਸ ਤੁਹਾਡਾ ਪੈਂਡਿੰਗ ਚੱਲ ਰਿਹਾ ਸੀ ਉਹ ਵੀ ਤੁਹਾਨੂੰ ਅੱਜ ਮਿਲ ਸਕਦਾ। ਘਰ ਬਣਾਉਣ ਦਾ ਜਾਂ ਖਰੀਦਣ ਦਾ ਸੁਪਨਾ ਕਈ ਲੋਕਾਂ ਦਾ ਪੂਰਾ ਹੁੰਦਾ ਹੋਇਆ ਨਜ਼ਰ ਆ ਰਿਹਾ। ਅੱਜ ਜਿਹੜਾ ਹੈ ਨਿਊਲੀ ਮੈਰਿਡ ਕਪਲਸ ਇੱਕ ਦੂਜੇ ਨੂੰ ਪੂਰਾ ਟਾਈਮ ਕੁਆਲਿਟੀ ਟਾਈਮ ਦੇ ਸਕਣਗੇ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 11, ਲੱਕੀ ਕਲਰ ਰਹੇਗਾ ਕ੍ਰੀਮ, ਅਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਧਰਮ ਸਥਲ 'ਤੇ ਮਿਠਾਈ ਵੰਡ ਕੇ ਆਉਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਕੈਪਰੀਕੋਨ ਯਾਨੀ ਮਕਰ ਰਾਸ਼ੀ ਵਾਲਿਆਂ ਵਾਸਤੇ ਪਾਸਟ ਇਨਵੈਸਟਮੈਂਟਸ ਜਾਂ ਪਹਿਲੇ ਟਾਈਮ ਜਿਹੜੇ ਤੁਸੀਂ ਇਨਵੈਸਟਮੈਂਟ ਕੀਤੀਆਂ ਨੇ ਉੱਥੋਂ ਹੁਣ ਵਧੀਆ ਰਿਟਰਨਸ ਮਿਲਣ ਦੇ ਯੋਗ ਨਜ਼ਰ ਆ ਰਹੇ ਨੇ। ਹੁਣ ਇਹ ਰਿਟਰਨਸ ਨੂੰ ਅੱਗੇ ਕਿੱਥੇ ਇਨਵੈਸਟ ਕਰਨਾ ਇਹਦਾ ਵੀ ਹੋਮਵਰਕ ਨਾਲ ਦੀ ਨਾਲ ਸ਼ੁਰੂ ਕਰ ਦੇਣਾ ਚਾਹੀਦਾ। ਮੋਰਨਿੰਗ ਵਾਕ ਐਕਸਰਸਾਈਜ਼ ਜਿਹੜੀ ਹੈ ਜੇ ਨਹੀਂ ਸ਼ੁਰੂ ਕੀਤੀ ਤਾਂ ਜ਼ਰੂਰ ਸ਼ੁਰੂ ਕਰਨੀ ਚਾਹੀਦੀ ਹੈ, ਕਿਉਂਕਿ ਹੁਣ ਤੁਹਾਡੀ ਸਿਹਤ ਥੋੜ੍ਹੀ ਜਿਹੀ ਅਟੈਨਸ਼ਨ ਜ਼ਰੂਰ ਮੰਗ ਰਹੀ ਹੈ। ਅੱਜ ਪ੍ਰੋਫੈਸ਼ਨਲ ਫਰੰਟ 'ਤੇ ਦਿਨ ਤੁਹਾਡੇ ਵਾਸਤੇ ਸ਼ਾਈਨ ਕਰਨ ਵਾਲਾ ਹੈ, ਤਾਰੀਫ ਹੋ ਸਕਦੀ ਹੈ, ਬੌਸ ਜਿਹੜੇ ਨੇ ਉਹ ਤੁਹਾਡਾ ਐਗਜ਼ਾਮਪਲ ਕਈ ਲੋਕਾਂ ਨੂੰ ਦੇ ਸਕਦੇ ਨੇ। ਫੈਮਿਲੀ ਵਿੱਚ ਤੁਹਾਡੇ ਥੋਟ ਪ੍ਰੋਸੈਸ ਨੂੰ ਸਹਿਮਤੀ ਮਿਲੇਗੀ, ਕੋਈ ਗਲਤ ਵਾਸਤੇ ਤੁਸੀਂ ਆਪਣੇ ਫੈਮਿਲੀ ਮੈਂਬਰਸ ਨੂੰ ਕਨਵਿੰਸ ਕਰਨਾ ਚਾਹੁੰਦੇ ਸੀ ਅਤੇ ਅੱਜ ਉਹ ਕੰਮ ਆਸਾਨੀ ਨਾਲ ਹੋ ਸਕਦਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 5, ਲੱਕੀ ਕਲਰ ਰਹੇਗਾ ਯੈਲੋ, ਅਤੇ ਤੁਸੀਂ ਉਪਾਅ ਕੀ ਕਰਨਾ, ਇੱਕ ਛੋਟੀ ਜਿਹੀ ਯੈਲੋ ਕਲਰ ਦੀ ਕ੍ਰਿਸਟਲ ਬਾਲ ਲੈਣੀ ਹੈ, ਕਿਸੇ ਵੀ ਪਵਿੱਤਰ ਜਲ ਨਾਲ ਧੋ ਕੇ ਸਾਰਾ ਦਿਨ ਆਪਣੇ ਕੋਲ ਜ਼ਰੂਰ ਰੱਖਣੀ। ਐਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਜਿਹੜੀ ਰੈਗੂਲਰ ਐਕਸਰਸਾਈਜ਼ ਹੈ ਹੁਣ ਉਹਦਾ ਚੰਗਾ ਰਿਜ਼ਲਟ ਤੁਹਾਨੂੰ ਦਿਸਣਾ ਸ਼ੁਰੂ ਹੋ ਜਾਏਗਾ। ਫਾਈਨੈਂਸ਼ੀਅਲ ਪ੍ਰੋਬਲਮਸ ਤੋਂ ਹੁਣ ਤੁਹਾਨੂੰ ਛੁਟਕਾਰਾ ਮਿਲ ਸਕਦਾ। ਅੱਜ ਜਿਹੜਾ ਹੈ ਨਿਊਲੀ ਵੈਡ ਕਪਲ ਜਿਹੜੇ ਨੇ ਕੋਈ ਕੋਈ ਨਾ ਕੋਈ ਖੁਸ਼ਖਬਰੀ ਵੀ ਸੁਣਾ ਸਕਦੇ ਨੇ, ਘਰ ਕੋਈ ਧਾਰਮਿਕ ਪ੍ਰੋਗਰਾਮ ਦਾ ਜਿਹੜਾ ਹੈ ਉਹ ਅਰੇਂਜਮੈਂਟ ਕੀਤਾ ਜਾ ਸਕਦਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 8, ਲੱਕੀ ਕਲਰ ਰਹੇਗਾ ਸੈਫਰਨ ਯਾਨੀ ਕੇਸਰੀਆ, ਅਤੇ ਤੁਸੀਂ ਉਪਾਅ ਕੀ ਕਰਨਾ, ਚਨੇ ਦੀ ਦਾਲ, ਕੇਸਰ ਅਤੇ ਹਲਦੀ ਕਿਸੇ ਵੀ ਧਰਮਸਥਲ 'ਤੇ ਜਾ ਕੇ ਦੇਣੀ। ਹੁਣ ਗੱਲ ਕਰਾਂਗੇ ਆਖਰੀ ਰਾਸ਼ੀ ਪਾਈਸਿਸ ਯਾਨੀ ਮੀਨ ਦੀ। ਪਹਿਲਾਂ ਜਿਹੜੇ ਇਨਵੈਸਟਮੈਂਟ ਤੁਸੀਂ ਕੀਤੇ ਸੀ ਉੱਥੋਂ ਵਧੀਆ ਰਿਟਰਨਸ ਮਿਲ ਸਕਦੇ ਨੇ, ਕਿਸੇ ਨੇ ਗੁੱਡਵਿਲ ਗੁੱਡ ਫੇਥ 'ਤੇ ਪੈਸਾ ਉਧਾਰ ਦਿੱਤਾ ਸੀ ਉਹ ਪੈਸਾ ਵਾਪਸ ਆ ਸਕਦਾ। ਜਿਹੜੇ ਲੋਕਾਂ ਦੀ ਤਬੀਅਤ ਠੀਕ ਨਹੀਂ ਚੱਲ ਰਹੀ ਹੁਣ ਸਿਹਤ 'ਚ ਸੁਧਾਰ ਦੇਖਣ ਨੂੰ ਮਿਲੇਗਾ, ਕਿਤੇ ਨਾ ਕਿਤੇ ਪ੍ਰੋਫੈਸ਼ਨਲ ਫਰੰਟ ਦੇ ਉੱਤੇ ਵੀ ਨਵੀਂ ਜ਼ਿੰਮੇਦਾਰੀ ਤੁਹਾਨੂੰ ਮਿਲ ਸਕਦੀ ਹੈ। ਕੋਈ ਕਲੀਗ ਦੀ ਐਬਸੈਂਸ 'ਚ ਉਹਨਾਂ ਦਾ ਕਾਰੋਬਾਰ ਵੀ ਉਹਨਾਂ ਦਾ ਕੰਮ ਵੀ ਤੁਹਾਨੂੰ ਕਰਨਾ ਪੈ ਸਕਦਾ। ਆਪਣੇ ਲਾਈਫ ਪਾਰਟਨਰ ਦੀ ਦਿੱਤੀ ਗਈ ਸਲਾਹ ਦੇ ਉੱਤੇ ਜ਼ਰੂਰ ਵਿਚਾਰ ਕਰਨਾ, ਫਾਇਦਾ ਤੁਹਾਡਾ ਹੀ ਹੋਏਗਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 6, ਲੱਕੀ ਕਲਰ ਰਹੇਗਾ ਪਰਪਲ, ਅਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਬਲਾਈਂਡ ਸਕੂਲ 'ਚ ਖਾਣ ਦਾ ਸਮਾਨ ਵੰਡਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਹੁਣ ਸਮਾਂ ਹੋ ਚੱਲਿਆ ਤੁਹਾਡੇ ਕੋਲੋਂ ਇਜਾਜ਼ਤ ਲੈਣ ਦਾ, ਪਰ ਇਸ ਵਾਅਦੇ ਨਾਲ ਕਿ ਕੱਲ੍ਹ ਫਿਰ ਮੁਲਾਕਾਤ ਹੋਏਗੀ, ਫਿਰ ਗੱਲ ਕਰਾਂਗੇ ਆਪਾਂ ਦਿਨ ਦੇ ਰਾਸ਼ੀਫਲ ਅਤੇ ਪੰਚਾਂਗ ਦੀ। ਉਦੋਂ ਤਾਈਂ ਮੈਨੂੰ ਯਾਨੀ ਐਸਟ੍ਰੋਲੋਜਰ ਮਨੀਸ਼ਾ ਕੌਸ਼ਿਕ ਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ।